रैनी रहे सोई सिख मेरा रैनी रहे सिंह अमृत जो देवे
छक पुन ले ਸਿੱਖ ਨੂੰ ਰਹਿਤ ਦੱਸਦੇ ਹਨ। ਹੇ ਗੁਰਸਿੱਖ, ਜਦ ਤੱਕ ਤੂੰ ਰਹਿਤ ਵਿੱਚ ਪੂਰਾ ਨਹੀਂ ਹੁੰਦਾ ਤਦ ਤੱਕ ਤੂੰ ਖਾਲਸਾ ਨਹੀਂ ਬਣ ਸਕਦਾ। ਇਸ ਲਈ ਸਤਿਗੁਰੂ ਜੀ ਨੇ ਸਭ ਤੋਂ ਪਹਿਲੇ ਗੁਰਸਿੱਖ ਨੂੰ ਰਹਿਤ ਸਮਝਾਉਂਦੇ ਇਹ ਗੱਲ ਆਖੀ ਹੈ, ਰਹਿਤ ਸਿੱਖ ਪਿਆਰਾ ਨਾ ਹੈ। ਮੈਨੂੰ ਰਹਿਤ ਨਾਲ ਪਿਆਰ ਹੈ, ਸਿੱਖ ਮੈਨੂੰ ਬਾਅਦ ਵਿੱਚ ਪਿਆਰ ਹੈ, ਕਿਉਂਕਿ ਪਹਿਲੇ ਮੈਂ ਰਹਿਤ ਨੂੰ ਮੁੱਖ ਰੱਖਦਾ ਹਾਂ। ਤੇ ਸਤਿਗੁਰੂ ਜੀ ਨੇ ਉਸ ਰਹਿਤ ਨੂੰ ਸਮਝਾਉਂਦੇ ਆ ਇਹ ਗੱਲ ਆਖੀ ਹੈ, ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪਹੁਲ ਛਕ। ਸਭ ਤੋਂ ਪਹਿਲੀ ਰਹਿਤ ਇਹ ਹੈ ਤੂੰ ਖੰਡੇ ਦੀ ਪਹੁਲ ਨੂੰ ਛਕਣੇ। ਸੋਈ ਸਿੰਘ ਪ੍ਰਧਾਨ ਔਰ ਨਾ ਪਾਹੁਲ ਜੋਲ ਹੈ। ਫਿਰ ਪਾਹੁਲ ਦੇਣ ਦੀ ਮਰਿਆਦਾ ਦੱਸੀ, ਪਾਂਚ ਸਿੰਘ ਅੰਮ੍ਰਿਤ ਜੋ ਦੇਵੈ ਤਾਂ ਕੋ ਸਿਰ ਤਰ ਛੱਕ ਪੁੜ ਲੇਵੈ। ਜਦੋਂ ਪੰਜ ਪਿਆਰੇ ਉਹ ਤੈਨੂੰ ਅੰਮ੍ਰਿਤ ਦੀ ਦਾਟ ਦੇਣ, ਤੂੰ ਆਪਣਾ ਸਿਰ ਨੀਵਾਂ ਕਰਕੇ ਆਪਣੇ ਸਿਰ ਨੂੰ ਅਰਪਣ ਕਰਕੇ ਉਸ ਨੂੰ ਹਾਸਲ ਕਰਨਾ ਹੈ। ਫਿਰ ਸਤਿਗੁਰੂ ਜੀ ਅੱਗੇ ਸਮਝਾਉਂਦੇ ਹੋਏ ਇਹ ਕਹਿੰਦੇ ਨੇ, ਪੁਨ ਮਿਲ ਪਾਂਚੋ ਰਹਿਤ ਜੋ ਪਾਖੇ। ਜਿਹੜੀ ਫਿਰ ਉਹ ਰਹਿਤ ਪੰਨ ਦੱਸਣਗੇ ਤਾਂ ਕੋ ਮਨ ਮੇਂ ਦ੍ਰਿੜ ਕਰ ਰੱਖੇ, ਉਸਨੂੰ ਆਪਣੇ ਮਨ ਅੰਦਰ ਦ੍ਰਿੜ ਕਰਕੇ ਤੂੰ ਰੱਖ ਲੈਣਾ ਹੈ, ਫਿਰ ਤੂੰ ਸਿੱਖ ਬਣ ਸਕਦਾ ਹੈ। ਕਿਉਂਕਿ ਜਦ ਤੱਕ ਤੂੰ ਸਿੱਖ ਨਾ ਬਣੇ ਸਿੱਖ ਕਿਵੇਂ ਸੜ ਸਕਦਾ ਹੈ। ਫਿਰ ਸਤਿਗੁਰੂ ਜੀ ਨੇ ਦੂਜੀ ਗੱਲ ਕਹੀ, ਗੁਰਸਿੱਖ ਰਹਿਤ ਸੁਣੋ, ਹੇ ਮੀਤ, ਹੇ ਮੇਰੇ ਮਿੱਤਰ, ਹੇ ਗੁਰਸਿੱਖ, ਇਹ ਤੇਰੀ ਇੱਕ ਰਹਿਤ ਹੈ, ਜੇ ਇਹਨੂੰ ਤੂੰ ਆਪਣੇ ਮਨ ਚ ਵਸਾ ਲਵੇਂ ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਾ ਹੋਵੇਗੀ। ਪ੍ਰਭਾਤੇ ਉੱਠ ਕਰ ਹਿਤ ਚੀਤ, ਪ੍ਰਭਾਤੇ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਨਾਲ ਆਪਣਾ ਚਿੱਤ ਜੋੜ, ਆਪਣਾ ਮਨ ਲਾ। ਫਿਰ ਕਹਿੰਦੇ ਨੇ, ਵਾਹਿਗੁਰੂ ਗੁਰ ਮੰਤਰ ਸੋ ਜਾਪ। ਵਾਹਿਗੁਰੂ ਦਾ ਮੰਤਰ ਤੂੰ ਹਮੇਸ਼ਾ ਜਪਣਾ ਹੈ। ਕਰ ਇਸ਼ਨਾਨ ਪੜੇ ਜਪ ਜਾਪ, ਫਿਰ ਇਸ਼ਨਾਨ ਕਰਕੇ ਜਾਪ ਕਹਿੰਦੇ ਨੇ ਜਪ ਜਪਜੀ ਸਾਹਿਬ, ਤੇ ਜਾਪ ਕਹਿੰਦੇ ਨੇ ਜਾਪ ਸਾਹਿਬ। ਇਹਨਾਂ ਦਾ ਤੂੰ ਪਾਠ ਕਰਨਾ ਹੈ। ਇਹਨਾਂ ਤੋਂ ਉਪਰੰਤ ਕਹਿੰਦੇ ਨੇ, ਇਨਵੇਂ ਨੇਮ ਜੋ ਏਕ ਕਰਾਏ। ਫਿਰ ਕਹਿੰਦੇ ਨੇ, ਵੇਖ ਗੁਰਸਿੱਖ ਕੈਸੀ ਮਰਿਆਦਾ ਹੈ, ਸੰਧਿਆ ਸਮੇਂ ਸੁਨੇ ਰਹਿ ਰਾਸ, ਕੀਰਤਨ ਕਥਾ ਸੁਨੇ ਹਰਿਆਸ, ਇਨਵੇਂ ਨੇਮ ਜੋ ਏਕ ਕਰਾਏ, ਸੋ ਸਿੱਖ ਅਮਰਾਪੁਰੀ ਮੇ ਜਾਏ। ਇਹ ਹੈ ਗੁਰਸਿੱਖ ਦੀ ਰਹਿਤ। ਤੇ ਸਤਿਗੁਰੂ ਸਮਝਾਉਂਦੇ ਇਹ ਗੱਲ ਕਹਿੰਦੇ ਨੇ ਜੀ, ਰਹਿਣੀ ਰਹੇ
का चेहरा रहनी रहे। जेड़ा रहत विच रहिंदा है, जेड़ा इस रहत नूं दृढ़ करके अपने हिरदे अंदर वसाउंदा है, ओही सिख है। ते सिख बन गया ते सिंह बनना कोई औखा ना होवेगा। फिर अगली गल सतगुरु जी इंज कहिंदे ने, खालसा खास कहावे सोई जाके हिरदे भरम ना होए। खालसा खास कहावे सोई जाके हिरदे भरम ना होए। परम पेखते कही जाती है कि सतगुरु जी ने यह गल सिख नूं ही क्यों समझाई, सिंह क्यों ना आखिया, खालसा क्यों ना आखिया। ख्याल करना जी, सतगुरु गुरु नानक पातशाह ने पहले सिख बनाया, फिर गुरु साहिबान ने सिख नूं एक मर्यादा दसी है। पिता गुरु रामदास कहिंदे ने, गुर सतगुर का जो सिख अखाए सो पल के उठ हर नाम त्याए। क्योंकि जब तक सिख नहीं बनिया सिंह किवें बनेगा, इसलिए सतगुरु ने पहले सिख नूं मर्यादा समझा के फिर उसनू सिंह बनाया है। तो हुण गल की कहिंदे ने, खालसा खास कहावे सोई जाके हिरदे परम ना होई। भाई खालसा ओही हो सकता है जिहदे अंदर किसी प्रकार का कोई परम ना हो। हुण परम भी कैसा है, यह ऊंच नीच का जात पात दा वड्डे छोटे दा इह इक भेद ही ते है, इक परम ही ते है। सतगुरु कहिंदे ने, जिथे पाई परम आ जाए उथों धर्म चला जाता है। अगर जे तू धर्मी बनना चाहना है ते अपने अंदरों परम नूं दूर कर दे। हुण जे परम अंदर वसिया रहा ते धर्म तो तू ही ना हो जाएगा, धर्म तो दूर चला जाएगा। धर्म नूं मन अंदर वसाण वास्ते परम तां दूर करना ही पवेगा। इसलिए सतगुरु कहिंदे ने, इन्हां परमां तो दूर रहने वास्ते आपां नूं गुरु नाल जुड़ना पवेगा। ते हुण परम भी कैसे कैसे ने, ख्याल करना जी। कुछ वारां दे साडे अंदर परम वसे होए, उन्हां वारां नूं मुख रख के आपां ऐसे परमां दे विच पै गए कि अज तक निकलना साडे वास्ते औखा हो गया। जेकर असीं नहीं निकले तो साडे आउण वाले बच्चे उन्हां परमां विचों किवें निकल सकदे ने। उन्हां परमां दे विचों कढ़न वास्ते सतगुरु ने सानूं इह गल समझा दित्ती जी, खालसा खास कहावे सोई जाके हिरदे परम ना होए। कैसा परम? वारां दा मंगलवार, वीरवार ते शनिचरवार, ये वारां दे परम इत्थे ही नहीं हर जगह ही मन्ने जांदे। कोई ही इन्हां परमां तो बचिया होवेगा फिर वह खालसा जरूर बन सकता है। जिहड़ा परमां तो बच गया, मंगलवार आ जाए कई सिर नहीं धोंदे, एक परम बन गया कि मंगलवार सिर धोण दे नाल सिर पीड़ होण लग पैंदा है। मंगलवार बीतिया, वारी वीरवार दी आ, हुण वीरवार नूं ऐसा एक परम बना दिता गया कि भैन घर विच आई होवे मावां नहीं तोरदियां, बचिए अज ना जा, अड तू वीरवार वाले दिन गई ते सारा पारा तेरे वीरे सिरे पै जाना है, इसलिए अज रह जा। हुण गल तां केवल इतनी कु है, उस बच्ची नूं इह वी कहा जा सकदा है, बचिए अज ना जा, कल चली जाई, तेरे भरा दा प्यार है। लेकिन उस नूं परम दे विच मनाया गया, परम का डर दे के उसनू भरा का प्यार जताया जा रहा है। वारी आ गई जी शनिचरवार, हुण जदों शनिचरवार आया
ਇਸ ਨੂੰ ਅੱਜ ਲੋਕਾਂ ਨੇ ਕਹਿ ਦਿੱਤਾ ਕਿ ਸ਼ਨਿਚਰ ਬੜਾ ਬਲੀ ਹੈ। ਇਸ ਸ਼ਨਿਚਰ ਨੂੰ ਬਲੀ ਮੰਨ ਕੇ ਅੱਜ ਉੱਦਮ ਉਪਰਾਲਾ ਕੀ ਲੱਭਿਆ ਕਿ ਸਾਰੇ ਹੀ ਸਾਧ ਸੰਗਤ ਜੇ ਗੁਰਦੁਆਰੇ ਛੋਲਿਆਂ ਦਾ ਪ੍ਰਸ਼ਾਦ ਲੈ ਕੇ ਪਹੁੰਚ। ਭਾਈ ਇਸ ਦਾ ਕੀ ਮਤਲਬ ਹੈ? ਲਓ ਜੀ, ਸ਼ਨਿਚਰਵਾਰ ਬਲੀ ਦਾ ਦਿਨ ਜਾਣ ਦੇ ਪ੍ਰਸ਼ਾਦ ਗੁਰਦੁਆਰੇ ਲੈ ਕੇ ਜਾਈਏ, ਸਾਡੇ ਗਲੋਂ ਸ਼ਨਿਚਰ ਲੈ ਜਾਵੇਗਾ। ਇਹਦਾ ਅਰਥ ਤਾਂ ਇਹ ਹੋ ਗਿਆ ਕਿ ਸ਼ਨਿਚਰ ਆਪਣੇ ਗਲੋਂ ਤਾਂ ਲਾ ਲਿਆ ਪਰ ਸੰਗਤ ਦੀ ਗੱਲ ਪਾ ਦਿੱਤੀ, ਕਿਉਂਕਿ ਜਿਹੜਾ ਪ੍ਰਸ਼ਾਦ ਖਾਵੇਗਾ ਸ਼ਨਿਚਰ ਉਹਦੀ ਗੱਲ ਪੈਣਾ ਹੀ ਪੈਣਾ ਹੈ। ਸਤਿਗੁਰੂ ਕਹਿੰਦੇ ਨੇ ਉਹ ਭਾਈ ਇਹ ਇੱਕ ਪਰਮ ਹੈ। ਇਸ ਪਰਮ ਨੂੰ ਦੂਰ ਕਰਨ ਵਾਸਤੇ ਸਾਹਿਬਾਂ ਨੇ ਵੀ ਆਖਿਆ ਪ੍ਰਸ਼ਾਦ ਲਿਜਾਣਾ ਅਤੇ ਰੋਜ਼ ਲਿਜਾਓ। ਇੱਕ ਦਿਨ ਨੂੰ ਮੰਨ ਕੇ ਪ੍ਰਸ਼ਾਦ ਨਹੀਂ ਲੈ ਕੇ ਜਾਣਾ ਬਲੀ, ਅਤੇ ਉਹਨੂੰ ਕਹਿੰਦੇ ਨੇ ਜੀ ਸੂਰਬੀ ਬਚਨ ਕੇ ਬਲੀ। ਜਿਹੜਾ ਬਚਨ ਦਾ ਬਲੀ ਹੋਵੇ ਉਹਨੂੰ ਸੂਰਮਾ ਆਖਿਆ ਜਾਂਦਾ ਹੈ। ਇਸ ਲਈ ਭਾਈ ਆਪਾਂ ਵਾਰਾਂ ਦੇ ਵਿੱਚ ਪੈ ਕੇ ਧਰਮ ਤੋਂ ਹੀ ਨਹੀਂ ਹੋ ਗਏ। ਮੇਰੀ ਬੇਨਤੀ ਹੈ, ਅਗਰ ਵਾਰ ਹੀ ਮੰਨਣੇ ਨੇ ਤਾਂ ਆਸਾ ਦੀ ਵਾਰ ਮੰਨ ਲਓ, ਉਹ ਵੀ ਤਾਂ ਵਾਰ ਹੀ ਹੈ। ਲੇਕਿਨ ਆਸਾ ਦੀ ਵਾਰ ਕਿੰਨੇ ਕੁ ਲੋਕ ਮੰਨਦੇ ਨੇ, ਕਿੰਨੇ ਕੁ ਲੋਕ ਸੁਣਨ ਵਾਸਤੇ ਪਹੁੰਚਦੇ ਨੇ? ਆ ਵੇਖੋ, ਕਿਸੇ ਧਾਰਮਿਕ ਸਥਾਨਾਂ 'ਤੇ ਹੀ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ, ਵਰਨਾ ਜਿੱਥੇ ਵੀ ਤੁਸੀਂ ਵੇਖੋਗੇ ਉੱਥੇ ਸੁਖਮਣੀ ਸਾਹਿਬ ਦਾ ਪਾਠ ਭਾਈ ਸਭ ਇਕੱਲੇ ਪੜ੍ਹ ਰਹੇ ਹੁੰਦੇ ਨੇ, ਕੋਈ ਗੁਰਦੁਆਰੇ ਨਹੀਂ ਪਹੁੰਚਦਾ। ਕਾਰਨ, ਕਿਉਂਕਿ ਆਸਾ ਦੀ ਵਾਰ ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਮੰਨਣ ਨੂੰ ਤਿਆਰ ਨਹੀਂ। ਕਮਾਲ ਦੀ ਗੱਲ ਹੈ, ਮੇਰੇ ਕਲਗੀਧਰ ਪਾਤਸ਼ਾਹ ਨੇ ਸਰਸਾਂ ਦੇ ਕਿਨਾਰੇ 'ਤੇ ਵੀ ਸ਼੍ਰੀ ਆਸਾ ਦੀ ਵਾਰ ਦਾ ਕੀਰਤਨ ਸੁਣਿਆ। ਉਹ ਸਿੰਘ, ਜੇ ਅਸੀਂ ਕਿਲ੍ਹੇ ਵਿੱਚ ਹੁੰਦੇ ਅਤੇ ਇਸ ਵੇਲੇ ਕੀ ਕਰਦੇ? ਸਤਿਗੁਰੂ ਜੀ, ਇਸ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੁੰਦਾ। ਅਤੇ ਸਿੰਘੋ, ਹੁਣ ਕਿਉਂ ਭੁੱਲ ਗਏ ਹੋ? ਉਹ ਮੈਨੂੰ ਆਸਾ ਦੀ ਵਾਰ ਦਾ ਕੀਰਤਨ ਸੁਣਾ ਦਿਓ। ਕੋਈ ਪਤਾ ਨਹੀਂ ਇਹ ਮੁੜ ਕੇ ਨਸੀਬ ਹੋਵੇ ਜਾਂ ਨਾ ਹੋਵੇ, ਇਹ ਬਚਨ ਬਿਲਕੁਲ ਸੱਤ ਹੈ। ਭਾਗਾਂ ਵਾਲੇ ਨੇ ਜਿਹੜੇ ਆਸਾ ਦੀ ਵਾਰ ਨੂੰ ਮੰਨਦੇ ਨੇ। ਲੇਕਿਨ ਮੇਰੇ ਕਲਗੀਧਰ ਪਾਤਸ਼ਾਹ ਨੇ ਦੁੱਖ ਵਿੱਚ ਵੀ ਅੱਜ ਇਸ ਸੁੱਖ ਨੂੰ, ਸ੍ਰੀ ਆਸਾ ਦੀ ਵਾਰ ਦੇ ਕੀਰਤਨ ਨੂੰ ਸੁਣਨਾ ਹੀ ਕੀਤਾ ਹੈ। ਉਸ ਸਮੇਂ ਨੂੰ ਖੁੰਝਾਇਆ ਨਹੀਂ, ਭੁਲਾਇਆ ਨਹੀਂ, ਬਲਕਿ ਸਭ ਨੂੰ ਉਪਦੇਸ਼ ਦਿੱਤਾ ਕਿ ਜਿੱਥੇ ਵੀ ਹੋਵੋ ਆਸਾ ਦੀ ਵਾਰ ਦੇ ਕੀਰਤਨ ਸਮੇਂ ਤੁਹਾਡਾ ਮਨ ਮਾਲਕ ਦੇ ਚਰਨਾਂ ਵਿੱਚ ਜੁੜ ਜਾਣਾ ਚਾਹੀਦਾ ਹੈ। ਵਾਰ ਮੰਨਣਾ ਅਤੇ ਭਾਈ ਆਸਾ ਦੀ ਵਾਰ ਨੂੰ ਮੰਨੋ। ਬਾਕੀ ਤਾਂ ਇਹ ਪਰਮ ਹੀ ਹਨ, ਜਿੰਨੇ ਮਰਜ਼ੀ ਵਧਾ ਲੈ ਜਾਣ। ਇਹਨਾਂ ਪਰਮਾਂ ਤੋਂ ਦੂਰ ਕਰਨ ਵਾਸਤੇ ਤਾਂ ਸਤਿਗੁਰ ਨੇ ਸਿੱਖ ਤੋਂ ਸਿੰਘ ਅਤੇ ਸਿੰਘ ਨੂੰ ਖਾਲਸਾ ਕਹਿ ਕੇ ਬੁਲਾਇਆ ਹੈ। ਸਤਿਗੁਰੂ ਹਮਾਰਾ ਰਹਿਣੀ ਰਹੇ। ਫਿਰ ਕਹਿੰਦੇ ਨੇ ਖਾਲਸੇ ਦੀ ਨਿਸ਼ਾਨੀ ਕੀ ਹੈ? ਖਾਲਸਾ ਸੋਏ ਜੋ ਨਿਲਦਾ ਤਿਆਗੇ, ਖਾਲਸਾ ਸੋਏ ਲੜੇ ਹੈ ਵਿਆਗੇ, ਖਾਲਸਾ ਸੋਏ ਪਰ ਦ੍ਰਿਸ਼ਟ ਤਿਆਗੇ, ਖਾਲਸਾ ਸੋਏ ਕਿਤੇ ਲੋਕ ਭੁਲੇਖੇ ਵਿੱਚ ਨਾ ਰਹਿ ਜਾਣ। ਮੈਂ ਗੁਰੂ ਵੀ ਦੱਸਦੇ ਹਾਂ ਕਿ ਗੁਰੂ ਮੈਂ ਕਿਸ ਨੂੰ ਆਖਿਆ ਹੈ। ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਸ਼ਰਣ
ਜੋ ਹੋਏ ਖਾਲਸਾ ਸੋਏ ਗੁਰੂ ਹਿਤ ਲਾਵੇ ਉਹੀ ਖਾਲਸਾ ਜੋ ਆਪਣਾ ਪਿਆਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਰਦਾ ਹੈ ਇਸ ਲਈ ਸਤਿਗੁਰ ਨੇ ਸਾਨੂੰ ਗੁਰੂ ਦੇ ਲੜ ਲਾ ਕੇ ਆਖਿਆ ਪੂਜਾ ਅਕਾਲ ਕੀ ਪਰਚਾ ਗੁਰ ਸ਼ਬਦ ਕਾ ਦੀਦਾਰ ਖਾਲਸੇ ਕਾ ਉਹ ਮੇਰੀ ਆਤਮਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਅਤੇ ਮੇਰਾ ਸਰੀਰ ਉਹ ਖਾਲਸੇ ਦੇ ਵਿੱਚ ਹੈ ਇਸ ਲਈ ਖਾਲਸਾ ਉਸਨੂੰ ਹੀ ਆਖਿਆ ਹੈ ਜੋ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰਦਾ ਹੈ ਸਤਿਕਾਰ ਕਰਦਾ ਹੈ ਉਹਨਾਂ ਅੱਗੇ ਆਪਣਾ ਸੀਸ ਝੁਕਾਉਂਦਾ ਹੈ ਫਿਰ ਕਹਿੰਦੇ ਨੇ ਖਾਲਸੇ ਦੀਆਂ ਹੋਰ ਨਿਸ਼ਾਨੀਆਂ ਕੀ ਹਨ ਖਾਲਸਾ ਸੋਏ ਜੋ ਚੜੇ ਤੁਰੰਗ ਖਾਲਸਾ ਸੋਏ ਕਰੇ ਨਿਤ ਜੰਗ ਖਾਲਸਾ ਸੋਏ ਨਿਰਦਲ ਕੋ ਪਾਲੇ ਖਾਲਸਾ ਸੋਏ ਦੁਸ਼ਟ ਕੋ ਗਾਲੇ ਰਹਿਣੀ ਰਹੇ ਤੂੰ ਖਾਲਸਾ ਹੈ ਜਿਹੜਾ ਕਿਸੇ ਨਿਰਧਨ ਨੂੰ ਪਾਲਦਾ ਹੈ ਪਰ ਅੱਜ ਹੋ ਕੀ ਰਿਹਾ ਜੇ ਕੋਈ ਅਮੀਰ ਹੁੰਦਾ ਹੈ ਉਹ ਗਰੀਬ ਨੂੰ ਹੋਰ ਗਰੀਬ ਕਰਨ ਦੀ ਕੋਸ਼ਿਸ਼ ਕਰਦਾ ਸਾਹਿਬ ਤੇ ਕਹਿੰਦੇ ਨੇ ਹੇ ਮਨੁੱਖ ਨਿਰਧਨ ਦੇਖ ਨਾ ਪਾਸ ਬਹਾਵੈ ਸੋ ਤਨਖਾਈ ਮੂਲ ਕਹਾਵੈ ਜਿਹੜਾ ਕਿਸੇ ਨਿਰਧਨ ਨੂੰ ਆਪਣੇ ਨਾਲ ਨਹੀਂ ਬਿਠਾਉਂਦਾ ਆਪਣੇ ਕੋਲ ਨਹੀਂ ਛੱਡਦਾ ਉਹਦੀ ਸੇਵਾ ਨਹੀਂ ਕਰਦਾ ਉਹ ਤੇ ਤਨਖਾਈ ਆਸ਼ਿਕ ਹੈ ਆਪਾਂ ਤਨਖਾਹੀ ਨਹੀਂ ਬਣਨਾ ਬਲਕਿ ਗੁਰੂ ਦਾ ਇਹ ਹੁਕਮ ਮੰਨਣਾ ਹੈ ਪਰ ਦੇਸੀ ਸਿੰਘਣ ਜਬ ਦੇਖੇ ਉਨਕੀ ਸੇਵਾ ਕਰਤ ਬਸੇਖੇ ਕੋਈ ਪਰਦੇਸੀ ਆ ਜਾਵੇ ਉਹਦੀ ਸੇਵਾ ਵਿੱਚ ਹਾਜ਼ਰ ਹੋ ਜਾ ਵੇਖ ਗੁਰੂ ਤੇਰੇ ਤੇ ਫਿਰ ਕਿੰਨਾ ਖੁਸ਼ ਤੇ ਕਿੰਨਾ ਪ੍ਰਸੰਨ ਹੁੰਦਾ ਹੈ ਖਾਲਸਾ ਸੋਏ ਨਿਰਧਨ ਕੋ ਪਾਲੇ ਖਾਲਸਾ ਸੋਏ ਦੁਸ਼ਟ ਕੋ ਗਾਲੇ ਖਾਲਸਾ ਸੋਏ ਪੰਚਾਂ ਕੋ ਮਾਰੇ ਖਾਲਸਾ ਸੋਏ ਕਰਮਾਂ ਕੋ ਸਾੜੇ ਰਹਿਣੀ ਰਹੇ ਸਿੱਖ ਮੇਰਾ ਓ ਸਾਹਿਬ ਮੈਂ ਉਸਕਾ ਚਿਹਰਾ ਰਹਿਣੀ ਰਹੇ ਸੋ ਖਾਲਸੇ ਨੂੰ ਮਾਣ ਦਿੰਦੇ ਹੋਏ ਸਤਿਗੁਰੂ ਨੇ ਇੱਥੋਂ ਤੱਕ ਇਹ ਵੀ ਗੱਲ ਕਹਿ ਦਿੱਤੀ ਖਾਲਸੋ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਖਾਲਸੋ ਮੇਰੋ ਮੁਖ ਹੈ ਅੰਗਾ ਖਾਲਸੇ ਕੇ ਹਾਂ ਸਤ ਸਤਸੰਗਾ ਉਹ ਭਾਈ ਗੁਰੂ ਨੇ ਤੇ ਇਤਨਾ ਮਾਣ ਕਰਦੇ ਹੋਏ ਕਹਿੰਦੇ ਨੇ ਇੱਕ ਦਿਨ ਪਰਚਾ ਵੀ ਪਾਇਆ ਪਰ ਖਾਲਸਾ ਉਹਦੇ ਵਿੱਚ ਪੂਰਨ ਨਿਕਲਿਆ ਹੈ ਅੱਜ ਹੇ ਖਾਲਸਾ ਹੇ ਗੁਰਸਿੱਖ ਭਾਈ ਤੈਨੂੰ ਕੀ ਹੋ ਗਿਆ ਹੈ ਤੂੰ ਗੁਰੂ ਤੋਂ ਇਤਨਾ ਦੂਰ ਕਿਉਂ ਜਾ ਰਿਹਾ ਹੈ ਆ ਗੁਰੂ ਦੇ ਨੇੜੇ ਤੇ ਗੁਰੂ ਦੇ ਇਸ ਵਿਚਾਰ ਨੂੰ ਆਪਣੇ ਹਿਰਦੇ ਅੰਦਰ ਵਸਾ ਅਨੰਦਪੁਰ ਦੀ ਧਰਤੀ ਹੈ ਕਲਗੀਧਰ ਪਾਤਸ਼ਾਹ ਬਿਰਾਜਮਾਨ ਹਨ ਤਿਨ੍ਹਾਂ ਦੇ ਦਰਬਾਰ ਵਿੱਚ ਕਾਬੁਲ ਦੀ ਸੰਗਤ ਨੇ ਆ ਕੇ ਸਾਧ ਸਿੰਘ ਸੋਨਾ ਭੇਟ ਕੀਤਾ ਜਦੋਂ ਸੋਨਾ ਰੱਖਿਆ ਮੇਰੇ ਕਲਗੀਧਰ ਪਾਤਸ਼ਾਹ ਉਹ ਜਿਹੜਾ ਸੋਨਾ ਹੈ ਨਾ ਜਿਸ ਨੂੰ ਆਪ ਬਖਸ਼ਿਸ਼ ਕਰਕੇ ਹਮੇਸ਼ਾ ਤੋਸ਼ੇਖਾਨੇ ਵੀ ਜਮ੍ਹਾਂ ਕਰਾ ਦਿਆ ਕਰਦੇ ਸਨ ਪਰ ਅੱਜ ਕੀ ਹੋਇਆ ਇੱਕ ਕੀਤਾ ਸਵਾਲ ਇੱਕ ਪੰਡਿਤ ਦਾ ਸਤਿਗੁਰੂ ਨੇ ਉਸ ਦਾ ਜਵਾਬ ਉਸਦੇ ਸਨਮੁਖ ਰੱਖਿਆ ਇੱਕ ਦਿਨ ਵਿਚਾਰ ਚੱਲੀ ਤੇ ਪੰਡਿਤ ਕਹਿਣ ਲੱਗਾ ਸਤਿਗੁਰ ਆਪਣੇ ਸਿੱਖਾਂ ਨੂੰ ਆਪਣੇ ਸੇਵਕਾਂ ਨੂੰ ਇੱਕ ਪਿੰਜਰੇ ਵਿੱਚ ਬੰਦ ਕੀਤਾ ਸਤਿਗੁਰ ਕਹਿਣ ਲੱਗੇ ਕਿਹੜਾ ਪਿੰਜਰਾ ਕਹਿਣ ਲੱਗੇ ਆਹ ਜਿਹੜੀ ਤੁਸੀਂ ਰਹਿਣੀ ਰਹਿਤ ਰੱਖੀ ਹੈ ਇੱਕ ਪਿੰਜਰਾ ਇੱਕ ਕੈਦ ਹੀ ਹੈ ਹੋਰ ਕੀ ਹੈ ਸਤਿਗੁਰ ਕਹਿਣ ਲੱਗੇ ਨਾ ਭਾਈ ਇਹ ਪਿੰਜਰਾ ਕੈਦ ਨਹੀਂ ਹੈ ਇਹ ਤਾਂ ਇੱਕ ਗੁਰਸਿੱਖ ਦੀ ਪਹਿਚਾਣ ਰੱਖੀ ਹੈ ਕਹਿਣ ਲੱਗੇ ਮਹਾਰਾਜ ਉਹ ਕਿਵੇਂ ਪੰਡਿਤ ਜੀ ਜਵਾਬ ਫਿਰ ਕਿਤੇ ਦੇਵਾਂਗੇ ਅੱਜ ਉਹ ਸਮਾਂ ਆ ਗਿਆ ਜਦੋਂ ਸਤਿਗੁਰ ਨੇ ਸੋਨੇ ਵੱਲ ਚਾਤ ਮਾਰੀ ਤੇ ਪੰਡਿਤ ਸਾਹਮਣੇ ਵੇਖ ਕੇ ਉਹ ਸਮਾਂ ਯਾਦ ਆ ਗਿਆ ਉਹ ਸਵਾਲ ਯਾਦ ਆ ਗਿਆ ਆਖਿਆ ਪੰਡਿਤ ਜੀ ਜਰਾ ਦੇਖੋ ਤਾਂ ਸਹੀ ਇਹ ਸੋਨਾ ਅਸਲੀ ਹੈ ਜਾਂ ਨਕਲੀ ਹੈ ਪੰਡਿਤ ਜੀ ਕਹਿਣ ਲੱਗੇ ਮਹਾਰਾਜ ਮੈਂ ਕੀ ਜਾਣਾ ਆਪਦੇ ਦਰਬਾਰ ਵਿੱਚ ਆਇਆ ਆਪਦੇ ਦਰਬਾਰ ਵਿੱਚ ਆਈ ਚੀਜ਼ ਅਸਲੀ ਹੋ ਸਕਦੀ ਹੈ ਨਕਲੀ ਨਹੀਂ ਹੋ ਸਕਦੀ ਕਿਉਂਕਿ ਆਪਦੇ ਸੇਵਕ ਲੈ ਕੇ ਆਏ ਸਤਿਗੁਰ ਕਹਿਣ ਲੱਗੇ ਪੰਡਿਤ ਜੀ ਜਵਾਬ ਇੰਝ ਨਾ ਦਿਓ ਇਹਨੂੰ ਚੰਗੀ ਤਰ੍ਹਾਂ ਪਰਖ ਕੇ ਦੱਸੋ ਕਹਿਣ ਲੱਗੇ ਮਹਾਰਾਜ
ਇਹਨੂੰ ਮੈਂ ਨਹੀਂ ਪਰਖ ਸਕਦਾ, ਸੁਨਿਆਰ ਪਰਖੇਗਾ। ਕਿਉਂਕਿ ਜਿਹਦੇ ਕੋਲ ਕਸਵੱਟੀ ਹੁੰਦੀ ਹੈ ਉਹ ਕਸਵੱਟੀ 'ਤੇ ਲਾ ਕੇ ਦੱਸ ਦੇਵੇਗਾ ਇਹ ਅਸਲੀ ਹੈ ਜਾਂ ਨਕਲੀ ਹੈ। ਜਿਸ ਵੇਲੇ ਇੰਨੀ ਗੱਲ ਆਖੀ ਸੁਨਿਆਰਾ ਬੁਲਾਇਆ ਗਿਆ, ਉਹਦੇ ਪਾਸ ਕਸਵੱਟੀ ਸੀ, ਸੋਨੇ ਨੂੰ ਉਸ ਦੇ ਉੱਤੇ ਲਾਇਆ, ਪਰਖਿਆ ਅਤੇ ਕਹਿਣ ਲੱਗਾ ਮਹਾਰਾਜ 100% ਅਸਲੀ ਸੋਨਾ ਹੈ। ਕਹਿਣ ਲੱਗੇ ਪੰਡਿਤ ਜੀ ਇਹ ਆਪਦੇ ਸਵਾਲ ਦਾ ਜਵਾਬ ਹੈ। ਮਹਾਰਾਜ ਉਹ ਕਿਵੇਂ? ਕਹਿਣ ਲੱਗੇ ਤੁਸੀਂ ਸਵਾਲ ਕੀਤਾ ਸੀ ਕਿ ਸਿੰਘਾਂ ਨੂੰ ਤੁਸੀਂ ਕੈਦ ਵਿੱਚ ਇੱਕ ਪਿੰਜਰੇ ਵਿੱਚ ਬੰਦ ਕੀਤਾ ਹੈ। ਇਹ ਪਿੰਜਰਾ ਨਹੀਂ ਹੈ, ਇਹ ਕੈਦ ਨਹੀਂ ਹੈ, ਇਹ ਇੱਕ ਕਸਵੱਟੀ ਹੈ। ਕਿਉਂਕਿ ਮੈਂ ਨਹੀਂ ਚਾਹੁੰਦਾ ਮੇਰੇ ਗੁਰਸਿੱਖ ਨੂੰ ਕੋਈ ਆਖੇ ਕਿ ਹੇ ਗੁਰਸਿੱਖਾ ਤੇਰੇ ਵਿੱਚ ਐਂ ਕਮੀ ਆ ਗਈ ਹੈ। ਮੇਰਾ ਸਿੱਖ ਆਪਣੇ ਆਪ ਕਸਵੱਟੀ 'ਤੇ ਆਪਣੇ ਆਪ ਨੂੰ ਪਰਖ ਸਕਦਾ ਹੈ, ਉਹਦੇ ਕਕਾਰਾਂ ਵਿੱਚ ਉਹਦੇ ਰਹਿਤ ਵਿੱਚ ਇੱਕ ਚੀਜ਼ ਦੀ ਵੀ ਕਮੀ ਆ ਗਈ ਉਹਨੂੰ ਆਪਣੇ ਆਪ ਪਤਾ ਲੱਗ ਜਾਏਗਾ। ਸੋ ਰਹਿਤ ਇੱਕ ਕਸਵੱਟੀ ਹੈ। ਸਤਿਗੁਰੂ ਜੀ ਨੇ ਇਹ ਗੁਰਸਿੱਖ ਦੀ ਚੋਲੀ ਪਾਈ ਹੈ ਕਿ ਕਸਵੱਟੀ 'ਤੇ ਆਪਣੇ ਆਪ ਨੂੰ ਉਹ ਖੁਦ ਆਪ ਪਰਖ ਸਕਦਾ ਹੈ। ਇਸ ਲਈ ਸਤਿਗੁਰੂ ਨੇ ਆਖਿਆ ਇਹ ਹੈ ਭਾਈ ਖਾਲਸਾ। ਖਿਆਲ ਕਰਨਾ ਸਤਿਗੁਰੂ ਨੇ ਖਾਲਸੇ 'ਤੇ ਮਾਣ ਬੜਾ ਕੀਤਾ ਹੈ। ਖਾਲਸਾ ਹਮਾਰੀ ਸੋਜ, ਖਾਲਸਾ ਹਮਾਰੀ ਮੌਜ, ਖਾਲਸਾ ਹਮਾਰੀ ਫੌਜ, ਜਿੱਤ ਕੀ ਨਿਸ਼ਾਨੀ ਹੈ। ਖਾਲਸਾ ਹਮਾਰੀ ਚਾਲ, ਖਾਲਸਾ ਹਮਾਰੀ ਢਾਲ, ਖਾਲਸਾ ਹਮਾਰੀ ਕਾਲ, ਭੋਗ ਮੁਖ ਦਾਨੀ ਹੈ। ਖਾਲਸਾ ਹਮਾਰੀ ਜਾਨ, ਖਾਲਸਾ ਹਮਾਰੀ ਆਣ, ਖਾਲਸਾ ਹਮਾਰੀ ਖਾਣ, ਤੁਮ ਕੀ ਸੁਹਾਨੀ ਹੈ। ਖਾਲਸਾ ਹਮਾਰੀ ਜੱਤ, ਖਾਲਸਾ ਹਮਾਰੀ ਪਤ, ਸ੍ਰੀ ਗੁਰੂ ਗੋਬਿੰਦ ਸਿੰਘ ਤੇਰੀ ਬੈਠਾ।
कट कट अंतर तू है उल्टा, कट कट अंतर तू है उठा, सबको आसे तेरे बैठा, सबको आसे तेरे बैठा। सारुत सुहावी चित तुद समाली, सुकम सुहेला जो तेरी काली, सारुत सुहावी सुकम सुहेला जो तेरी काली, सबको आसे तेरे बैठा, सबको ओ आसे कट अंतर तू है उठा, कट कट अंतर तू है उठा, कट कट अंतर तू है उठा, सबको आसे तेरे बैठा, सारदा सुहेला जितर दे तू उठा, सबना के दारा जियो, सारदा सुहेला सबना के दारा जियो, सबको आसे तेरे बैठा, सबको आसे तेरे बैठा, कट कट अंतर तू है उठा, कट कट अंतर तू है उठा, कट कट अंतर तू है उठा, सबको आसे सबको आसे तेरे बैठा।
ਜਾ ਸਾਹਿਬ ਬਾਪ ਹਮਾਰਾ ਨੌਲਿਦ ਤੇਰੇ ਅਰਖੁੱਟ ਪਣਾਰਾ ਨੌਲਿਦ ਤੇਰੇ ਅਰਖੁੱਟ ਪਣਾਰਾ ਸਭ ਕੋ ਤੇਰੇ
खट खट अंतरे तू है उठा, खट खट अंतरे तू है उठा, खट खट अंतरे तू है उठा, सबको सबको आसे तेरी बैठा।
ਕੱਟ ਕੱਟ ਅੰਤਰ ਤੂੰ ਹੈ ਉਠਾ ਸਭ ਕੋ ਆਸੇ ਤੇਰੀ ਬੈਠਾ ਤੁਮਰੀ ਸਰਣ ਤੁਮਾਰੀ ਆਸਾ ਸਭ ਕੋ ਆਸੇ ਤੇਰੀ ਬੈਠਾ ਤੁਮਰੀ ਸਰਣ ਤੁਮਾਰੀ ਆਸਾ ਤੁਮ ਹੀ ਸਜਣ ਸੁਹੇਲੇ ਰੱਖੋ ਰੱਖ ਹਾਰ ਦਿਆਲਾ ਨਾਨਕ ਕਰਕੇ ਗੋਲੇ ਸਭ ਕੋ ਆਸੇ ਤੇਰੀ ਬੈਠਾ ਤੁਮਰੀ ਸਰਣ ਤੁਮਾਰੀ ਆਸਾ ਬੈਠਤ ਉਠਤ ਸੋਵਤ ਜਾਗਤ ਵਿਸਰ ਨਾਹੀ ਤੂੰ ਸਾਸ ਗਿਆ ਸਾ ਸਭ ਕੋ ਆਸੇ ਤੇਰੀ ਬੈਠਾ ਕੱਟ ਕੱਟ ਅੰਤਰ ਤੂੰ ਹੈ ਉਠਾ ਸਭ ਕੋ ਆਸੇ ਤੇਰੀ ਬੈਠਾ ਠਾਕੁਰ ਜੀਓ ਸਰਣਾ ਤੁਮਰੀ ਆਸ ਭਰੋਸਾ ਤੁਮਰਾ ਸਭ ਕੋ ਆਸੇ ਤੇਰੀ ਬੈਠਾ ਤੁਮਰੀ ਆਸ ਭਰੋਸਾ ਤੁਮਰਾ ਤੁਮਰਾ ਨਾ ਹਿਰਦੇ ਲੈ ਧਰਨਾ ਸਭ ਕੋ ਆਸੇ ਤੇਰੀ ਬੈਠਾ ਗੁਣ ਕੀਰਤ ਨਿਧ ਮੋਰੀ ਗੁਣ ਕੀਰਤ ਨਿਧ ਮੋਰੀ ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ ਆਸ ਓਟ ਪ੍ਰਭ ਤੋਰੀ ਸਭ ਕੋ ਆਸੇ ਤੇਰੀ ਬੈਠਾ ਸਭ ਕੋ ਆਸੇ ਤੇਰੀ ਬੈਠਾ ਸਭ ਕੋ ਆਸੇ ਤੇਰੀ ਬੈਠਾ ਹੀ ਪਰਮਾਤਮਾ ਦੁਨੀਆ ਦੇ ਜਿਤਨੇ ਵੀ ਜੀਵ ਹਨ ਸਭ ਤੇਰੀ ਆਸ ਤੇ ਹਨ ਕੋਈ ਵੀ ਸੰਸਾਰ ਵਿੱਚ ਐਸਾ ਨਹੀਂ ਜੋ ਤੇਰੀ ਆਸ ਤੋਂ ਬਿਨਾਂ ਜੀ ਰਿਹਾ ਹੋਵੇ ਸਭ ਨੂੰ ਤੇਰੇ 'ਤੇ ਆਸ ਹੈ ਇਹ ਗੱਲ ਵੱਖਰੀ ਹੈ ਕਿ ਆਸ ਸਭ ਦੀ ਵੱਖੋ ਵੱਖ ਹੈ ਇੱਕੋ ਜਿਹੀ ਆਸ ਨਹੀਂ ਕਿਸੇ ਨੂੰ ਮਾਲਕ ਤੇਰੇ ਦਰਸ਼ਨਾਂ ਦੀ ਆਸ ਹੈ ਕਿਸੇ ਨੂੰ ਤੇਰੇ ਦਰ ਤੋਂ ਨਾਮ ਦੀ ਆਸ ਹੈ ਕਿਸੇ ਨੂੰ ਤੇਰੇ ਦਰ ਤੋਂ ਧੀਆਂ ਪੁੱਤਰਾਂ ਦੀ ਆਸ ਹੈ ਕੋਈ ਮਹਿਲ ਮਾੜੀਆਂ ਮੰਗਦਾ ਹੈ ਹਰ ਕੋਈ ਆਪਣੀ ਆਸ ਮੁਤਾਬਕ ਤੇਰੇ ਅੱਗੇ ਬੇਨਤੀ ਕਰ ਰਿਹਾ ਹੈ ਸਭ ਤੇਰੇ 'ਤੇ ਆਸ ਲਾਈ ਬੈਠੇ ਨੇ ਹੇ ਪਰਮਾਤਮਾ ਇਹ ਮੈਂ ਕਿਵੇਂ ਆਖਾਂ ਅਤੇ ਕਿੱਥੇ ਜਾ ਕੇ ਆਖਾਂ ਕਿਉਂਕਿ ਆਸ ਤਾਂ ਉੱਥੇ ਹੀ ਰੱਖੀ ਜਾਂਦੀ ਹੈ ਜਿੱਥੇ ਕੋਈ ਆਸ ਪੂਰੀ ਕਰਦਾ ਹੋਵੇ ਅਤੇ ਜਿੱਥੇ ਆਸ ਪੂਰੀ ਨਾ ਹੁੰਦੀ ਹੋਵੇ ਉੱਥੇ ਕਦੀ ਕਿਸੇ ਨੇ ਆਸ ਨਹੀਂ ਰੱਖੀ ਹੇ ਮੇਰੇ ਮਾਲਕ ਤੂੰ ਸਭ ਦੀਆਂ ਆਸਾਂ ਪੂਰੀਆਂ ਕਰਨਾ ਹੈ ਇਸ ਲਈ ਸਭ ਤੇਰੇ ਦਰ 'ਤੇ ਆਸ ਲਾਈ ਬੈਠੇ ਨੇ ਕਿਆ ਕਹੀਏ ਕਿਸ ਆਖ ਸੁਣਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ
सब किछ कीता तेरा वरते सदा सदा तेरी आस सब को आसे तेरी बैठा शरणाए जियो मैं आसा रखी चित में मेरा सबो दुख गवाए जियो सब को आसे तेरी बैठा हे मेरे मालिक मैं बड़ी दूरों चल के आया ते तेरे दर ते आस ए लेके आया मैं आसा रखी चित में मेरा सब दुख गवाए जी मेरे जिहड़े दुख ने ओ तू दूर कर दे क्योंकि हर कोई अपनी आस मुताबक मालिक तेरे दर ते आउंदा है मैं ये आस ला के आया कि मेरे दुख दलिद्र सारे तू दूर कर दे साहिबा ने एक जगह बड़ा सुंदर करके आखे है कहते ने सतगुरु जी जदों बख्शिश करते ने ना सब तो पहले की मिलता है में मिटिया तन का दुख मन सगल को हुआ सुख कर कृपा गुरदीनो नाओ बल बल तिस सतगुर के जाओ गुर के चरण हृदय वसाए मन चिंतत सगले फल पाए दरते जो आके नमस्कार करने हैं कोई भी आस लैके आईए जे कोई कहे कि मेरे तन का मेरे मन का दुख दूर हो जाए तो सतगुर यह बख्शिश कर देने प्रथमे मिटिया तन का दुख मन सगल को होवा सुख मन सदा वास्ते सुखी हो जाता है हे मेरे मालिक मैं ये आस लैके आया हौ आया दूरों चल के मैं दक्की तो सरनाए जियो मैं आसा रखी चित में मेरा सबो दुख गवाए जियो हुण आस सब दी आपो अपनी सतगुर कहिंदे ने हे मालिक ऐसी आस तेरे दर ते करदे ने साहिब किवें कहिंदे ने जी प्रभ की जी कृपा निधान प्रभ की जी कृपा निधान हम हर गुण गावेंगे हाँ तुमरी करो नित्रिया प्रभ मोहि कब गल लावेंगे सबको आसे तेरी बैठा हे प्रभु मैं तेरे अगे ही बेनती ते अरदास करना कि तू मैनू अपने गल नाल कदों लावें मैं ते बस यही आस लैके आए पिता गुरु रामदास पातशाह कहिंदे ने जिसने आस लाई है कैसी है प्रभ कीजे कृपा निधान हम हर गुण गावेंगे हम तुमरी करो नित आस प्रभ मोहे कब गल लावेंगे हे प्रभु मैनू विछड़े नू कदों अपने गल नाल ला के मेरी ये आस पूरी करेंगे आस होवे पाई पक्की कच्ची ना हो जिहड़े कच्ची आस रखदे ने टुटदे भी बड़ी जल्दी ते जिहड़े पक्की आस रखदे ने ओह किहो जे हुंदे ने इह ख्याल बड़ा सुंदर है बाणी दे अंदर कहिंदे ने बाबे फरीद ने आस रखी पर पक्की रखी आस नूं छड्डिया नहीं ऐसा नहीं है अज आया कल आया आस पूरी नहीं होई दर छड्ड के चला गया नहीं आस होवे ते इहो जी होवे बाबा फरीद जी कहिंदे ने जी सुका पिंजर थिया तन सुका पिंजर थिया तलिया खूंडे कांग अजे सो रब न पौड़िया देख बंदे दे पाग कंगा करंग टंडोलिया सगला खाया मास छोहो फिर देखन की आस सबको आसे तेरी बैठा
ਮਾਲਕ ਦੇ ਦਰਸ਼ਨਾਂ ਦੀ ਆਸ ਲਾਈ ਬਾਬਾ ਫਰੀਦ ਜੀ ਬੈਠੇ ਨੇ। ਕਿਤਨੀ ਘੋਰ ਤੇ ਕਠਨ ਤਪੱਸਿਆ ਕੀਤੀ ਹੈ, ਮਾਂ ਨੇ ਲਾਇਆ ਹੈ ਅੱਜ ਬੰਦਗੀ ਵੱਲ, ਐਸੇ ਬੰਦਗੀ ਦੇ ਵਿੱਚ ਲੀਨ ਹੋਏ ਨੇ ਕਿ ਹੇ ਮੇਰੇ ਮਾਲਕ ਕਰ ਕਿਰਪਾ ਮੈਨੂੰ ਆਪਣੇ ਦਰਸ਼ਨ ਦੇ। ਦਰਸ਼ਨਾਂ ਦੀ ਆਸ ਵਿੱਚ ਤਨ ਦੀ ਹਾਲਤ ਕੀ ਹੈ, ਕਿਉਂ ਭਈ ਆਸ ਪੂਰੀ ਤੇ ਤਾਂ ਹੀ ਹੁੰਦੀ ਹੈ ਜੇ ਆਪਣੇ ਤਨ ਦੀ ਵੀ ਪਰਵਾਹ ਨਾ ਰੱਖੋ। ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੇ ਕਾਂਗ, ਅਰੇ ਸੋ ਰੱਬ ਨਾ ਬੋੜਿਆ ਦੇਖ ਬੰਦੇ ਦੇ ਭਾਗ, ਕਾਂਗਾ ਕਰਨ ਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਨਾ ਮਤ ਛੋਹੋ ਫਿਰ ਦੇਖਣ ਕੀ ਆਸ। ਉਹ ਭਾਈ ਮੇਰੇ ਨੈਨਾ ਨੂੰ ਕੁਝ ਨਾ ਕਹੀ, ਕਿਉਂਕਿ ਮੈਨੂੰ ਆਪਣੇ ਪੀਆ ਦੇ ਦਰਸ਼ਨਾਂ ਦੀ ਅੱਜ ਵੀ ਆਸ ਲੱਗੀ ਹੋਈ ਹੈ। ਹੁਣ ਤਨ ਸੁੱਕ ਕੇ ਪਿੰਜਰਾ ਹੋ ਗਿਆ। ਕਦੀ ਆਪਾਂ ਵੀ ਮਾਲਕ ਨੂੰ ਇੰਜ ਆਖੇ ਕਿ ਹੇ ਮੇਰੇ ਮਾਲਕ ਤੇਰੇ ਦਰਸ਼ਨਾਂ ਵਾਸਤੇ ਮੈਂ ਆਪਣੇ ਆਪ ਨੂੰ ਗਵਾ ਦਿਆਂ ਮਿਟਾ ਦਿਆਂ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਮਾਲਕ ਦੇ ਦਰਸ਼ਨ ਕਰਨ ਵਾਸਤੇ ਵੇਖੋ ਆਪਣਾ ਆਪ ਮਿਟਾ ਦਿੱਤਾ, ਗਵਾ ਕੇ ਰੱਖ ਦਿੱਤਾ, ਫਿਰ ਮਾਲਕ ਵੀ ਤਰਸ ਖਾ ਕੇ ਸਾਹਮਣੇ ਪ੍ਰਤੱਖ ਹੋ ਕੇ ਬੈਠੇ। ਇਸ ਲਈ ਭਾਈ ਆਪਾਂ ਬੇਨਤੀ ਕਰੀਏ ਤੇ ਇੰਜ ਕਰੀਏ, ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਅੰਧ ਨੀਤ, ਖੋਲ ਕਪਟ ਗੁਰ ਮਿਲਿਆ ਨਾਨਕ ਹਰ ਸੰਗ ਮੀਤ। ਮੇਰੇ ਕਹਿਣ ਤੋਂ ਭਾਵ ਜਿਨ੍ਹਾਂ ਨੂੰ ਮਾਲਕ ਤੇ ਆਸ ਪੱਕੀ ਹੁੰਦੀ ਹੈ, ਮਾਲਕ ਉਹਨਾਂ ਦੀ ਆਸ ਪੂਰੀ ਕਰਦੇ ਨੇ, ਤੇ ਜਿਹੜੇ ਕੱਚੀਆਂ ਆਸਾਂ ਵਾਲੇ ਨੇ ਉਹਨਾਂ ਦੀ ਆਸ ਬੜੀ ਜਲਦੀ ਟੁੱਟ ਜਾਂਦੀ ਹੈ। ਆਓ ਮਾਲਕ ਦੇ ਦਰ ਤੇ ਆਸ ਕਿਵੇਂ ਲਾਈਏ, ਜੈਸੀ ਆਸ ਬਾਬੇ ਫਰੀਦ ਨੇ ਰੱਖੀ ਹੈ ਤੇ ਸਤਿਗੁਰੂ ਦੱਸਦੇ ਨੇ ਸਭ ਕੋ ਸਭ ਕੋ।